लाया दी भाई फुल टॉर पूरी हाँ जी सत श्री अकाल जी सारिआं नूं किद्दां हाल चाल आई होप कि सारे वधिया होणगे स्वागत है तुहाडा नवें ब्लॉग च ते नवीं वीडियो दे विच बैंक बैठे सीगे ते परमजीत ने गड्डी लई आ नवीं अपनी हौंडा सिटी 15 मॉडल वह दिखाउणी आ तुहानूं हुण वह आ रहा मैं कहिआ चल मुबारकां दे दईए उहनूं ते बाकी अज चाचा जीरा ने हजूर साहब नूं भी जाणा रुड़िआ चले जस्सू ने उहनां नूं पापा ने छड़ना आऊंगे फिर मैं स्टेशन पर जाऊँगा थोड़ा दिखावा कि यात्रा शुरू करने लगे हफ्ते की वो हजूर साहब की तो मिलेंगे थोड़ा मिलावे उन्होंने सारे अभी कहते मुंडे ने बल्ले बल्ले करा छी आ नवी गड्डी लगती नवे अलाए वो मुबारक भाई मुंडे थैंक यू मुबारक वाह वाह तेनू बदे फुले भाई तू मैं कहना लाए भी नाल लगती हो है कले पुआए है कले गड्डी ले भाई कले पवाते मुंडे ने गड्डी दा साफ पई है घैंट है भाई ओके रिपोर्ट है पूरी चल पवन सॉरी परम दस मड़ा है भी अपना कंट्रोल किवें चलता है क्रूज कंट्रोल किवें चलती है अपना जा रही है गड्डी 60 ते हां 60 क्रूज क्लिक करता ओथे आ गया अपना क्रूज मेन आ गया हां ओथे आया मैं कहना स्क्रीन ते है ना वो आ गया मेन हां मीटर ते अपना फिर सेट ते दब देना कैंसल दबूंगा क्रूज हट जाना सेट दबा जिदा हम स्पीड घटानी भी है थले नू दबदा देखो स्पीड हुण हौली होण लग गई सठ ते आ गई अचानक अगे गड्डी आ जाए अपने हटाने फिर मतलब हल्की जी ब्रेक टच कर दो क्रूज हट जूगा अच्छा ब्रेक टच कर दो अच्छा ऑटोमेटिक डाउन हट जाना फिर अपा कंट्रोल कर सकते गड्डी जिदा अपा मान लो हम जा रही है दिखाने क्रूज लग्या होया अपना हाँ जी हाँ सठ ते जा रही है ओन है हाँ हूं ब्रेक दबती क्रूज हट गया क्रूज हट इन्हें आप गड्डी ने हौली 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 हुई मतलब जो मीटर उठे हट जाता ना उठे आ जाता लग जाए आ जाता उठे हट जाता बिलकुल बिलकुल बाकी पेट्रोल गड्डी है एवरेज दे रही है सानू बाकी लंबे रूट ते देखना मड़ाई वर्गा रोड है वधिया रोड है इधर पर मेरे हिसाब से 15 ते प्लस भी जा सकती है ना हां चल जूगी है ना बाकी मैं चंडीगढ़ तो 15 तक दी है हले पहला दिन है वीर दा जब आप टेस्ट ड्राइव ते आगे नाल चल मैं कह लौंग मड़ा कट के आंदे रूट ते काठगढ़ पहुंच गए भाई इधर मैं तन्नू मिलन वास्ते इत्थे वधिया स्कूल है वधिया बिल्डिंग वोटिंग बनाई हुई टौर मुंडे दी मुबारक दे दे मुंडे नू मुंडिया पूरी अफसर पिछे बैठ गया आलो जी चलो ड्राइवर साहब चलो चलिए आलो जी मुंडा कहना मैं कैमरे दे अगे नहीं आना है आ गया काका तू कैमरे दे अगे आ गया फड़िया गया जी फड़िया गया ए अफसर आली फीलिंग लेंदा आ देखो जी सत श्री अकाल जी सारे नूं किदां हाल चाल आई होप कि सारे वधिया होणगे
ਸਵਾਗਤ ਆ ਨਵੇਂ ਬਲੌਗ 'ਚ ਸਾਡੇ ਨਾਲ ਸਾਡਾ ਧਰਮਿੰਦਰ ਸੇਠੀ। ਧਰਮਿੰਦਰ ਹੈਲੋ ਕਰਦੇ ਬਾਈ ਸਾਰਿਆਂ ਨੂੰ। ਬੋਲ ਤਾਂ ਕਹਿੰਦੇ ਨਹੀਂ ਤੂੰ ਬਾਈ, ਇਹ ਕਹਿੰਦਾ ਮੈਂ ਬੋਲਣਾ ਨਹੀਂ ਹੈ, ਕਹਿੰਦਾ ਮੈਨੂੰ ਕਹਿੰਦਾ ਫਿਰ ਥੋੜ੍ਹਾ ਜਿਹਾ ਸ਼ਰਮ ਜਿਹੀ ਮਹਿਸੂਸ ਹੁੰਦੀ ਆ। ਸ਼ਰਮ ਸਾਲਿਆ ਕਿਹਾ ਤਾਂ ਕਿ ਫਲੋਪ ਯੂਟਿਊਬਰ ਹੈ ਅਸੀਂ, ਬਣ ਜੂੰਗੇ ਕੱਲ੍ਹ ਨੂੰ, ਫਿਰ ਤੂੰ ਬੋਲੂੰਗਾ, ਫਿਰ ਸਾਥੇ ਸ਼ੇਅਰ ਕਰਾਇਆ ਕਰੂੰਗਾ ਆਪਣਾ ਲਿਖਿਆ ਵਾ ਗਾਇਆ ਵਾ। ਹੈ ਅੱਜ ਤੂੰ ਸਾਨੂੰ ਮੰਨਦਾ ਨਹੀਂ ਕੁਛ ਵੀ, ਅੱਧ ਨੂੰ ਅੱਜ ਅੱਧ ਮਸਤੀ ਕਰਦੇ ਆ ਜੀ, ਕੁਛ ਨਹੀਂ ਜੀ। ਚੱਲ ਬਾਕੀ ਉਹਨੇ ਬਲਾ ਚੌਰ ਆਏ ਤੇ ਇਹਨੂੰ ਮਿਲਣ ਵਾਸਤੇ, ਇੱਧਰ ਕੰਮ ਕਰਦਾ ਸੀਗਾ ਇਹ, ਅਸੀਂ ਟੈਸਟ ਡਰਾਈਵ ਲੈਂਦੇ ਲੈਂਦੇ ਇੱਧਰ ਨੂੰ ਆ ਗਏ ਗੱਡੀ ਦੀ। ਅਤੇ ਚੱਲ ਮੈਂ ਕਿਹਾ ਚੱਲ ਮਿਲ ਚੱਲਦੇ, ਬਹੁਤ ਟਾਈਮ ਹੋ ਗਿਆ। ਹੋਮ ਕ੍ਰੈਡਿਟ 6 ਸਾਲ ਅਸੀਂ ਇਕੱਠਿਆਂ ਨੇ ਕੰਮ ਕਰਿਆ, ਮੈਂ ਪਰਮ ਧਰਮਿੰਦਰ ਨੇ। ਕਿਤੇ ਉਹ ਮੇਲੇ ਹੁੰਦੇ, ਬੰਦਾ ਕੰਮਾਂ ਕਰਨਾ 'ਚ ਅੱਗੇ ਪਿੱਛੇ ਉਲਝਿਆ ਜਾਂਦਾ। ਚਲੋ ਬਣੇ ਰਹੋ, ਵੀਡੀਓ ਦੇ ਵਿੱਚ ਦਿਖਾਉਂਦੇ ਤੁਹਾਨੂੰ ਹੋਰ ਨਾਲ। ਆਪਾਂ ਥੋੜ੍ਹਾ ਜਿਹਾ ਧੁੱਪਾਂ ਦੇ ਉਲਟ ਖੜੇ ਆ, ਧਰਮਿੰਦਰ ਆਉਂਦਾ ਨਹੀਂ ਹੈਗਾ। ਕਿਆ ਕਹਿੰਦਾ ਪਰਮ, ਤੂੰ ਕੀ ਕਹਿੰਦਾ? ਬਾਈ ਆ ਬਾਈ ਨੇ ਬਹੁਤ ਸਾਥ ਦਿਆ ਧਰਮਿੰਦਰ ਨੇ। ਹਾਂ ਮਤਲਬ ਮੈਂ ਇਹਨੂੰ ਕਿਹਾ ਸੀ ਮੈਨੂੰ ਗੱਡੀ ਚਾਹੀਦੀ ਆ, ਇਹਨੇ ਰੋਜ਼ ਮਤਲਬ ਮੈਨੂੰ 2-3 ਗੱਡੀਆਂ ਦਾ ਦੱਸਣਾ। ਅੱਛਾ, ਇਹਦਾ ਕੱਲ ਵੀ ਫੋਨ ਆਇਆ ਸੀ, ਕਹਿੰਦਾ ਵੀ ਮੇਰੀ ਕਬਰੀ ਦਾ ਖੜੀ ਆ ਵੀ 7 ਤੱਕ ਦੇ, ਗੱਡੀ ਆਪਾਂ ਕਿਤੇ ਹੋਰ ਤੇ ਹੀ ਲਿਆ, ਸਾਨੂੰ ਚੰਡੀਗੜ੍ਹ ਤੇ ਵਧੀਆ ਮਿਲ ਗਈ ਜਾਣੀ। ਇਹ ਤੇਰੇ ਪੂਰੇ ਪੈਸੇ ਪਟਾਉਣ ਨੂੰ ਫਿਰਦਾ ਤਾਂ ਵੀ ਇੱਥੇ ਲਵਾ ਦਮ ਇੱਥੇ ਲਵਾ ਦਮ, ਪਰ ਆਪਾਂ ਜਾਣੀ ਕਿਤੇ ਹੋਰੇ ਲਾਇਆ, ਹੋਰ ਕਿਤੇ ਲਾਇਆ ਪੈਸੇ ਤੁਸੀਂ। ਚੱਲ ਹੁਣ ਵੀ ਵਧੀਆ ਮਿਲੀ ਬਾਈ ਗੱਡੀ, ਦੇਖ ਲੁਕਿੰਗ ਕਿੰਨੀ ਘੈਂਟ ਹੈ ਨਾ, ਖੜੀ ਟੌਪ ਦੀ ਆ। ਚੱਲ ਠੀਕ ਆ, ਤੈਨੂੰ ਦੱਸਿਆ ਮਿਲਦੇ ਆ। ਚੰਗਾ ਲਓ ਜੀ, ਬਲਾਚੌਰ ਤੇ ਆਏ ਤਾਂ ਟੈਸਟ ਡਰਾਈਵ ਲੈ ਕੇ, ਤੇ ਅੱਗੇ ਲੈਂਡ ਕਰੂਜ਼ਰ 'ਚ ਜਾ ਰਿਹਾ ਸਰਜੀਤ ਚੀਮਾ ਆਪਣਾ ਕਲਾਕਾਰ ਵੀਰ, ਪੰਜਾਬੀ ਵੀਰ। ਦੇਖਦੇ ਜੇ ਬਰਾਬਰ ਪੁੱਜਦੀ ਆ ਗੱਡੀ, ਪਰ ਉਹ ਵੈਸੇ ਹੌਲੀ ਹੋ ਚੱਲਦਾ, ਨੇੜੇ ਹੋਊਗਾ ਪੁੱਜ ਜਾਣਾ ਆਪਾਂ ਨੇ। ਸਾਹਮਣੇ ਜਾ ਰਹੀ ਆ ਲੈਂਡ ਕਰੂਜ਼ਰ, ਲੈਂਡ ਕਰੂਜ਼ਰ ਹੈ ਨਾ, ਪੁਰਾਣਾ ਮਾਡਲ ਆ ਲੈਂਡ ਕਰੂਜ਼ਰ ਦਾ। ਵੈਸੇ ਤਾਂ ਜ਼ਿਆਦਾਤਰ ਇਹ ਕਨੇਡਾ ਹੀ ਰਹਿੰਦੇ ਆ, ਆਏ ਵੀ ਹੁਣੇ ਜ਼ਿਆਦਾ ਕੋਈ ਕੰਮ ਜਾਂ ਸ਼ੋ ਸ਼ੋ ਦੇਖੀਏ। ਉਹ ਜਾਂਦੀ ਆ, ਲੱਗਦਾ ਨਹੀਂ ਵੀ ਅਸੀਂ ਮਿਲ ਸਕੂਗੇ ਉਹਨਾਂ ਨੂੰ, ਕਿਆ ਪਤਾ ਖੜਨਾ ਉਹਨਾਂ ਨੇ ਨਹੀਂ ਖੜਨਾ। ਕੈਮਰੇ 'ਚ ਦੇਖਦੇ ਕਿੰਨਾ ਕੰਮਦੇ ਆ ਕਿ ਨਹੀਂ ਆਪਣੇ। ਉਹ ਜਾਂਦੀ ਸਾਹਮਣੇ, ਆਪਾਂ ਕਿੰਨੀ ਸਪੀਡ 'ਤੇ? 120 'ਤੇ। ਉਹ ਹੌਲੀ ਹੋ, ਆਹ ਸਾਹਮਣੇ ਜਾ ਰਹੀ ਗੱਡੀ ਲੈਂਡ ਕਰੂਜ਼ਰ ਨੰਬਰ ਮੇਰੀ, ਇੱਕ ਮਿੰਟ ਹੈਗਾ ਟੋਇਟਾ, ਪੁਰਾਣਾ ਮਾਡਲ ਆ, ਰੋਪੜ ਦਾ ਹੀ ਨੰਬਰ ਆ, 777। ਸਰਜੀਤ ਚੀਮਾ, ਬਿਲਕੁਲ ਬਿਲਕੁਲ। ਹੈਲੋ, ਆਪਾਂ ਮਿਲ ਲਈਏ ਕਰ ਅੱਗੇ ਬਰਾਬਰ, ਨਾ ਮਿਲਣ ਦੇ, ਉਹ ਮਿਲ ਲੈਣੀ ਤੂੰ ਲੈਟਾਂ ਮਾਰ ਬਾਜੀ। ਰਿਆਤ ਕਾਲਜ ਬਹੁਤ ਰੌਣਕਾਂ ਹੁੰਦੀ ਸੀ, ਹੁਣ ਤਾਂ ਕੰਮ ਬਹੁਤ ਘੱਟ ਗਿਆ ਰਿਆਤ ਕਾਲਜ ਦਾ, ਬਹੁਤ ਘੱਟ ਨਿਆਣੇ ਹੋ ਗਏ, ਹੁਣ ਤਾਂ ਚੰਡੀਗੜ੍ਹ ਯੂਨੀਵਰਸਿਟੀ ਓ ਚੱਲਦੀ ਆ ਆਪਣੀ। ਬਾਕੀ ਸਰਬਜੀਤ ਚੀਮਾ ਵੀਰ ਮਿਲੇ ਸੀਗੇ, ਤੁਸੀਂ ਦੇਖ ਲਿਆ ਹੋਣਾ ਹੈ ਨਾ, ਅਸੀਂ ਸੋਚਦੇ ਤੇ ਖੜਾ ਲਈਏ, ਮੈਂ ਕਿਹਾ ਚਲੋ ਕਈ ਵਾਰ ਬੰਦੇ ਨੇ ਜ਼ਰੂਰੀ ਕੰਮ ਹੁੰਦਾ, ਕਾਹਨੂੰ ਬਸ ਹੈਲੋ ਕਰਤਾ ਉਹਨਾਂ ਨੇ, ਇਸ਼ਾਰਾ ਜਿਹਾ ਕਰਤਾ ਸੀਗਾ ਬਸ, ਵਧੀਆ ਖਾਸ ਜੀ, ਮੈਂ ਕਹਿੰਦਾ ਵੀ ਵਧੀਆ ਟੌਰ ਤੀ ਵੀਰੇ ਦੀ, ਥੋੜ੍ਹੀ ਜਿਹੀ ਦੇਖੀ ਅਸੀਂ ਤਾਂ, ਕੈਮਰੇ 'ਚ ਘੱਟ ਆਏ ਉਹ, ਅਸੀਂ ਕੱਦੇ ਦੇਖ ਰਹੇ ਤੇ ਉਹਨਾਂ ਨੂੰ, ਅਤੇ ਮੈਂ ਕਿਹਾ ਚੱਲ ਦੇਖ ਲੈਂਦੇ ਵਿੱਚ ਕੈਮਰੇ 'ਤੇ ਲੈ ਲੈਂਦੇ ਆ। ਉਹ ਜੀ ਪੁੱਜ ਕੇ ਫਿਰ ਰੋਪੜ ਹੋਣੀ ਆ, ਅਤੇ ਮੈਂ ਤਾਂ ਹੁਣ ਚੱਲਿਆ ਬੈਂਕ ਨੂੰ। ਚੱਲ ਫਿਰ ਠੀਕ ਆ, ਪਰ ਮਿਲਦੇ ਆ, ਪਾਰਟੀ ਪੈਂਡਿੰਗ ਆ ਨਾ, ਸੇਵਾ ਹਜੂਰ ਸਾਹਿਬ ਹੈਨਾ, ਪੈਸੇ ਦੇਣ ਆਇਆ ਮੈਂ, ਸੋਨਾਲੀ ਕਾਲਿਆਂ ਦੇ ਚਾਚੇ ਰਾਹੀਂ ਚੱਲੇ ਆ ਹਜੂਰ ਸਾਹਿਬ, ਤਾਂ ਇਹਦੀ ਚਾਬੀ ਦੇਖ ਕਿੱਥੇ ਪਵਨ ਨੇ, ਇਹ ਲਿਫਾਫੇ 'ਚ ਪਾ ਦੇ, ਮੈਂ ਕਹਿੰਦਾ ਲਿਫਾਫੇ 'ਚ ਪਾ ਦੇ ਸਾਰੇ ਬਾਈ, ਅਤੇ ਰੋਜ਼ ਮੱਥਾ ਟੇਕਦੇ ਆ ਹਜੂਰ ਸਾਹਿਬ ਦੇ ਨਾਂ 'ਤੇ, ਮਤਲਬ ਇਹ ਉੱਥੇ ਚੜ੍ਹਾਉਣੇ ਆ, ਚਾਚੇਰਾਂ ਦੇ ਕੋਲ ਭੇਜਣੇ ਆਪਾਂ ਨੇ ਹੈ ਨਾ, ਬਹੁਤ ਵਧੀਆ ਗੱਲ ਆ ਇਹ, ਮਤਲਬ ਇਹ ਇਹਨਾਂ ਨੇ ਆਪਣਾ ਮੰਦਰ ਬਣਾਇਆ ਵਾ ਛੋਟਾ ਜਿਹਾ, ਜਿੱਥੇ ਧੂਫ ਬੱਤੀ ਕਰਦੇ ਉੱਥੇ ਰੱਖਦੇ ਆ ਸੇਵਾ, ਮਤਲਬ ਉਰੇ ਸਾਰਿਆਂ ਨੇ ਤਕਰੀਬਨ ਸਾਰਿਆਂ ਨੇ ਸੇਵਾ ਪਾਤੀ ਬਾਈ। ਪਾਲ ਬਾਈ ਬੈਠਾ ਤਾਂ ਇੱਕ ਕਸਟਮਰ ਹੈ ਵਾ ਵੀਰ, ਉਹਨੇ ਵੀ 200 ਰੁਪਇਆ ਪਾਤਾ, ਮਤਲਬ 2-3 ਹਜ਼ਾਰ ਰੁਪਏ ਇਹਨਾਂ ਦਾ ਜੁੜਿਆ ਹੋਇਆ ਸੀਗਾ, 10-10 ਦੇ ਨੋਟ, 100-100 ਦੇ ਹੈ ਨਾ, 50-50 ਦੇ, ਅਤੇ ਜਿੰਨੇ ਵੀ ਬੈਠੇ ਸਾਰਿਆਂ ਨੇ ਸੇਵਾ ਪਾਤੀ ਬਾਈ, 100-100, 200-200 ਰੁਪਏ ਇਹਨਾਂ ਨੇ, ਵਧੀਆ ਗੱਲ ਆ। ਚੱਲ ਜੇ ਜਾ ਨਹੀਂ ਨਾ ਇੰਨੀ ਦੂਰ ਤਾਂ ਬੰਦਾ ਸੇਵਾ ਭੇਜ ਦੇਵੇ ਹੈ ਨਾ, ਬਾਕੀ ਬਾਏ ਬਾਏ ਕਰਕੇ ਆਉਂਦੇ ਚਾਚੇਰਾਂ ਨੂੰ, ਪਾਪਾ ਰਾਹੀਂ ਆ ਰਹੇ, ਕਹਿੰਦੇ ਅਰਮਾਨ ਵੀ ਆ ਰਿਹਾ ਛੱਡਣ ਚਾਚੇਰਾਂ ਨੂੰ, ਲੈ ਵੀ ਪਿੰਡ ਦਾ ਧਿਆਨ ਰੱਖੀ ਬਾਈ, ਕਹਿੰਦਾ ਲੈ ਵੀ ਅੰਕਲ ਕਿਆ ਹਾਲ ਚਾਲ ਆ, ਤਿਆਰੀ ਆ ਯਾਤਰਾ ਦੀ? ਬਹੁਤ ਵਧੀਆ ਬਾਈ, ਵਧੀਆ, ਦਰਸ਼ਨ ਕਰਕੇ ਆਓ, ਠੀਕ ਆ। ਬਾਕੀ ਹੋ ਗਏ ਬੰਦੇ ਇਕੱਠੇ ਸਾਰੇ ਆ ਗਏ?
ਬਾਈ ਨਾਲ ਦੇ ਦੋ ਤਿੰਨ ਪਿੰਡਾਂ ਦੇ ਆਪਣੇ ਵੀਰ 20-25 ਜਾਣੇ ਜਾ ਰਹੇ ਹਨ ਆਪਾਂ 18 ਜਾਣੇ ਕਿੰਨੇ ਵਜੇ ਦੀ ਆਪਣੀ 5:20 ਤੇ ਹਨਾ ਪਰਸੋਂ ਨੂੰ ਸਵੇਰੇ ਪੁੱਜੂਗੇ ਮੈਂ ਕਹਿੰਦਾ ਹਾਂਜੀ 10 ਵਜੇ ਰਾਤ ਨੂੰ ਠੀਕ ਹੈ ਠੀਕ ਚੱਲ ਵਧੀਆ ਮੁੰਡੇ ਤੁਹਾਡੇ ਨਾਲ ਦੋਏ ਆ ਬਾਕੀ ਉਹ ਹੈ ਬਾਕੀ ਵੱਡੇ ਆ ਮੁੰਡੇ ਦੋਏ ਝੰਡਾ ਦੇਖਦਾ ਬਾਈ ਇੰਡੀਆ ਦਾ ਸਟੇਸ਼ਨ ਤੇ ਇੱਧਰ ਦੇਖ ਹੈਲੋ ਕਰ ਤੂੰ ਸਾਰਿਆਂ ਨੂੰ ਇੱਧਰ ਦੇਖ ਸਤਿ ਸ੍ਰੀ ਅਕਾਲ ਇਹ ਵੀ ਬਾਈ ਬਾਏ ਬਾਏ ਕਰਨ ਆਇਆ ਸਾਰੇ ਹਜੂਰ ਸਾਹਿਬ ਜਾਣੇ ਵਾਲਿਆਂ ਨੂੰ ਬਾਈ ਸਮਾਨ ਦੀ ਰਾਖੀ ਕਰਨ ਲੱਗੇ ਤੇ ਬਾਈ ਫੋਟੋ ਖਿੱਚ ਰਹੀ ਹੈ ਸਟੇਸ਼ਨ ਪਰ ਸਾਰੇ ਬੰਦਿਆਂ ਦੀ ਆਪਣਿਆਂ ਦੀ ਇਹਦੇ 'ਚ ਵੀ ਖਿੱਚ ਲੈਂਦਾ ਚਲੋ ਚਲੋ ਪਹਿਲਾਂ ਇਹਦੇ 'ਚ ਖਿੱਚ ਲੈਂਦਾ ਵਾ ਚਲੋ ਬਾਈ ਆਪਣੇ ਗਦਰਾਮ ਵਾਲੇ ਵੀ ਆ ਗਏ ਨਾਲ ਪਿੰਡ ਭੱਕੂ ਮੱਜਦੇ ਦੇ ਵੀ ਆ ਤਿਆਰੀ ਆ ਜੀ ਬੋਲੋ ਚੱਲ ਠੀਕ ਆ ਬਾਕੀ ਨੌਜਵਾਨ ਮੁੰਡੇ ਦੋਏ ਆ ਬਾਈ ਬਾਪਿਆਂ ਦੇ ਵਿੱਚ ਇੱਕ ਜੱਸੂ ਸਾਡਾ ਇੱਕ ਜੋਤ ਹਾਂਜੀ ਪੁੱਤ ਬਹੁਤ ਚਿਰ ਬਾਅਦ ਆਇਆ ਮੈਂ ਰੇਲਵੇ ਸਟੇਸ਼ਨ ਤੇ ਬਾਈ ਅਨੰਦਪੁਰ ITI ਕਰਦੇ ਹੁੰਦੇ ਜਾਇਆ ਕਰਦੇ ਸੀਗੇ ਸੰਗਤ ਸਾਰੀ ਹਜੂਰ ਸਾਹਿਬ ਵਾਲੀ ਖੜੀ ਆ ਤਕਰੀਬਨ ਆਪਣੇ ਬੰਦੇ ਇੱਧਰ ਵੀ ਬੰਦੇ ਸਾਰੇ ਸਰਦਾਰ ਹਜੂਰ ਸਾਹਿਬ ਵਾਲੇ ਹੋ ਤਕਰੀਬਨ ਪੂਰੀ ਬੁੱਕ ਹੋ ਕੇ ਜਾਣੀ ਉਰੇ ਤੇ ਟ੍ਰੇਨ ਬਾਕੀ ਬਾਈ ਤੁਹਾਡੇ ਨਾਲ ਸਾਰੇ ਬਾਬੇ ਚੱਲੇ ਆ ਐਪਲ ਦੇ ਫੋਨ ਤੁਹਾਡੇ ਦੋਹਾਂ ਕੋਲ ਆ ਜਦ ਵੀ ਸਟੇਸ਼ਨ ਤੇ ਟ੍ਰੇਨ ਰੁਕਣੀ ਆ ਤੁਸੀਂ ਫੋਨ ਨਹੀਂ ਜੇਬ ਚੋਂ ਬਾਹਰ ਕੱਢਣਾ ਨਹੀਂ ਚਲਦੀ ਜਲਦੀ ਟ੍ਰੇਨ ਵਰਤੇ ਨਾ ਜਦ ਤੋੜਦੇ ਆ ਟ੍ਰੇਨ ਉਹ ਫੋਨ ਆਏ ਖੋਲੇ ਜਾਂਦੇ ਬੰਦੇ ਜਿਹੜੇ ਛਾਤਰ ਹੁੰਦੇ ਆ ਜਿਹਨਾਂ ਨੂੰ ਪਤਾ ਚੋਰੀ ਕਰਨੇ ਦਾ ਤੁਸੀਂ ਕੁਛ ਨਹੀਂ ਕਰਨਾ ਹੈਗਾ ਆਪਣਾ ਜੇਬ 'ਚ ਵਾਲੀ ਆ ਟ੍ਰੇਨ ਰੁਕੀ ਜਾਂ ਟ੍ਰੇਨ ਚੱਲ ਪਈ 15 ਮਿੰਟ ਬਾਅਦ ਜੇਬ 'ਚੋਂ ਫੋਨ ਕੱਢ ਲਿਓ ਆਪਣਾ ਚਲਾ ਲਿਓ ਠੀਕ ਆ ਸਮਝ ਗਿਆ ਤੁਹਾਡੇ ਕੋਲ ਮਹਿੰਗੇ ਫੋਨ ਆ ਬਈ ਕਿਤੇ ਲੱਖ ਰੁਪਏ ਨੂੰ ਪੈ ਜਾਵੇ ਟ੍ਰਿਪ ਤੁਹਾਡਾ ਆਹ ਯਾਤਰਾ ਹਜੂਰ ਸਾਹਿਬ ਦੀ ਹੋਰ ਬਾਈ ਤੁਸੀਂ ਵੀ ਜੇਬ 'ਚ ਰੱਖਣਾ ਪਾਓ ਸਾਰਿਆਂ ਨੂੰ ਦੱਸ ਦਿਓ ਬਾਕੀਆਂ ਨੂੰ ਤੁਹਾਡੇ ਵਾਲਾ ਵੀ ਜਾਣਾ ਕਿਤੇ ਠੀਕ ਆ ਠੀਕ ਅਰਮਾਨ ਅਰਮਾਨ ਜਾਣਾ ਟ੍ਰੇਨ ਤੇ ਪੁੱਤ ਜਾਣਾ ਜਾਣਾ ਇਕੱਲੇ ਹੀ ਚੱਲ ਜਾਊਂਗਾ ਹੈਂ ਜਾਂ ਅੰਕਰਾਂ ਦੇ ਨਾਲ ਚੱਲ ਜਾ ਅਨੰਦਪੁਰ ਵਾਲੀ ਬਾਈ ਪਹਿਲੇ ਨੰਬਰ ਟਰੈਕ ਤੇ ਆਉਂਗੀ ਬਾਈ ਹਜੂਰ ਸਾਹਿਬ ਵਾਲੀ ਟ੍ਰੇਨ ਲੋਸ ਮਿੰਟ ਹੋ ਗਈ ਜੀ ਆਹ ਪਲੇਟਫਾਰਮ ਤੇ ਆਉਣੀ ਆ ਬਾਈ ਟ੍ਰੇਨ ਤਿਆਰੀ ਆ ਬਾਕੀ ਸਾਰਿਆਂ ਦੀ ਸਾਰੀ ਯਾਤਰੀ ਹਜੂਰ ਸਾਹਿਬ ਦੇ ਹੋ ਤਕਰੀਬਨ ਨਾਗ ਗਿਣ ਲਓ ਬਾਈ ਆਪਣੇ ਆ ਗਈ ਟ੍ਰੇਨ ਬਾਈ ਚੱਕ ਲੈ ਇਕੱਲੇ ਇਕੱਲੇ ਸਾਰਿਆਂ ਨੇ ਬੈਗ ਉਹ ਆ ਰਹੀ ਸਾਹਮਣੇ ਹਾਜ਼ਰੀ ਲਾ ਲਓ ਬਾਈ ਬੰਦੇ ਗਿਣ ਲਓ ਆਪਣੇ ਨਾਗ ਗਿਣ ਲਓ ਨਾਲੇ ਬੰਦੇ ਗਿਣ ਲਓ ਆ ਗਈ ਬਾਈ ਡੱਬਾ ਦੇਖ ਲਓ ਕਿਹੜਾ S4 ਆ ਤੁਹਾਡਾ S4 ਮੈਂ ਵੀ ਆ ਗਈ ਬਾਈ ਆ ਗਈ ਦੇਖੋ ਡੱਬਿਆਂ ਦੇ ਨਾਮ ਦੇਖ ਲਓ ਬਾਈ S SC ਲਿਖਿਆ ਸਾਹਮਣੇ S4 ਚਲੋ ਚਲੋ ਬਾਈ ਚਲੋ ਕੋਈ ਗੱਲ ਨੀ ਜੱਸੂ ਧਿਆਨ ਰੱਖੀ ਆਪਣਾ ਸਾਰਿਆਂ ਦਾ ਬਾਕੀ ਬਾਬਿਆਂ ਦਾ ਉਹਨਾਂ ਨੂੰ ਦੱਸਿਆ ਬਾਈ ਸ਼ੀਸ਼ਾ ਵੀ ਲੱਗਿਆ ਮਿਲਣਾ ਸੁੱਚਾ ਵਗੈਰਾ ਚਾਰਜਰ ਤੇ ਬਾਕੀ ਪੈ ਸਕਦਾ ਬੰਦਾ ਪਤਾ ਦੇਖੀ ਹੋ ਤੁਸੀਂ ਇਸ ਸਾਈਡ ਲੰਬੇ ਰੋਡ ਨੂੰ ਬਣਾਈ ਵੀ ਆ ਹਨਾ S4 ਖਾਨਾ ਇਹੀ ਆ ਹਜੂਰ ਸਾਹਿਬ ਨੰਦੇੜ ਤੇ ਇੱਧਰ ਤਾਂ ਜੱਸੂ ਚੰਗਾ ਫਿਰ ਬਾਏ ਬਾਏ ਠੀਕ ਆ ਆ ਗਿਆ ਸੁੱਖਾ ਬਾਈ ਉਹ ਵਿੱਚ ਨੂੰ ਆ ਗਏ ਬਿਠਾਲ ਦੂੰਗਾ ਬਾਈ ਹਾਂਜੀ ਹਾਂ ਹਾਂ ਹੁਣ ਹਾਲੇ ਤਾਂ ਖਾਲੀ ਹੋਇਆ ਟ੍ਰੇਨ ਤੇ ਬਾਕੀ ਸਟੇਸ਼ਨ ਸਾਰਾ ਖਾਲੀ ਹੋ ਗਿਆ ਬਾਈ ਸਵਾਰੀਆਂ ਬੈਠ ਗਈਆਂ ਸਾਰੀਆਂ ਸੰਗਤਾਂ ਹਜੂਰ ਸਾਹਿਬ ਦੀਆਂ ਬਾਕੀ ਅੱਧੀਆਂ ਦਿੱਲੀ ਦੁੱਲੀ ਤੱਕ ਦੀਆਂ ਵੀ ਹੈ ਆਉਣ ਲੱਗੇ ਇਹਨਾਂ ਦੇ AC ਕੈਬਨ
ਤੇ ਹੁਣ ਇਹਨਾਂ ਨੂੰ ਫਿਰ ਟਿਕਟ ਮਿਲੀ ਨਹੀਂ, ਹੁਣ ਤਾਂ ਸਲੀਪਰ ਆ ਛੋਟੀ ਹੋ ਆ 600-700 ਰੁਪਏ ਵਾਲੀ ਟਿਕਟ ਆ ਹੁਣ ਤਾਂ ਇੱਕ ਸਾਈਡ ਦੀ, ਆਉਣ ਲੱਗੇ ਇਹਨਾਂ ਦੀ 1900 ਰੁਪਏ ਵਾਲੀ ਆ। ਇਹ ਅਸੀਂ ਕੈਬਨ ਪਹਿਲਾਂ ਬੁੱਕ ਸੀਗੇ, ਏ ਸੀ ਤਾਂ ਹੈਗੇ ਆ ਟ੍ਰੇਨ 'ਚ, ਏ ਸੀ ਵਾਲੇ ਏ ਸੀ ਡੱਬੇ ਸਾਰੇ ਬੁੱਕ ਸੀਗੇ, ਮਿਲੇ ਨਹੀਂ ਹੈ ਇਹਨਾਂ ਨੂੰ। ਹਾਂਜੀ, ਲੱਗਦਾ ਹੈ ਵੀ ਜੇ ਕਹਿਣਾ ਸਰਕਾਰੀ ਦਫ਼ਤਰ 'ਚ ਬੈਠਾ ਹੁੰਦਾ, ਬੈਂਕ ਆਪਣਾ ਬੈਕ ਸਾਈਡ 'ਤੇ ਹੈ ਬੈਂਕ ਦੀ, ਮਤਲਬ ਉਹਦੇ ਖਾਣਾ ਖੁਣਾ ਖਾਂਦੇ ਹੁੰਦੇ ਬੈਠੇ, ਅਤੇ ਕਰਦੇ ਆ ਬਲੌਗ ਦਾ ਦੀ ਐਂਡ। ਅਤੇ ਪਰਮ ਦੀ ਗੱਡੀ ਦੇਖੀ ਆ, ਬੜੀ ਸੋਹਣੀ ਲੱਗੀ ਆ ਸਾਨੂੰ ਤਾਂ, ਬਹੁਤ ਜ਼ਿਆਦਾ ਵਧੀਆ ਪਰਮ ਦੀ ਗੱਡੀ ਦੀ। ਅਸੀਂ ਤਾਂ ਟੈਸਟ ਡਰਾਈਵ ਲੈਣ ਗਏ ਸੀਗੇ ਰਿਆਤ ਕਾਲਜ ਕੋਲ, ਧਰਮਿੰਦਰ ਦਾ ਫੋਨ ਆ ਕੇ ਉਹ ਕਹਿੰਦਾ ਮੈਂ ਕਾਠਗੜ੍ਹ ਆ, ਤਾਂ ਉਹਨੂੰ ਮਿਲਣ ਚਲੇ ਗਏ, ਨਹੀਂ ਸਾਡਾ ਕੋਈ ਪਲੈਨ ਨਹੀਂ ਸੀਗਾ ਉੱਥੇ ਜਾਣ ਦਾ। ਅਤੇ ਵਧੀਆ ਕੰਡੀਸ਼ਨ ਦੀ ਗੱਡੀ ਆ, ਲਾਇਆ ਲੂਏ ਨਾਲ ਲੱਗਦੀ ਉਹ ਪਵਾ ਲਿਆ ਉਹ ਕੱਲ੍ਹ। ਅਤੇ ਬਾਕੀ ਚਾਚੇ ਰਹਿੰਗੇ ਆ ਹਜੂਰ ਸਾਹਿਬ, ਉਹ ਦਿਖਾਇਆ ਤੁਹਾਨੂੰ ਵੀਡੀਓ ਦੇ ਵਿੱਚ, ਜਿਵੇਂ ਆਪਣੇ ਸੋਨਾਲੀਕਾ ਵਾਲੇ ਭਾਅ ਜੀ ਨੇ ਪੈਸੇ ਜੋੜੇ ਵੀ ਸੀਗੇ, ਮਤਲਬ ਗੋਲ ਕਲਾਈ ਵੀ ਸੀਗੀ ਵੀ ਰੱਖੀ ਜਾਂਦੇ ਰਹੇ ਹਜੂਰ ਸਾਹਿਬ ਦੇ ਨਾਂ ਦੇ, ਵੀ ਜਿਹੜਾ ਵੀ ਸੰਗਤ ਜਾਂਦੀ ਉਹਨੂੰ ਦੇ ਦਿੰਦੀ ਮੱਥਾ ਟੇਕ ਰਹੇ ਹੋ ਸਾਡੇ ਪੈਸਿਆਂ ਦਾ। ਵਧੀਆ ਗੱਲ ਆ ਬਹੁਤ, ਉੱਥੇ ਤਕਰੀਬਨ ਸਾਰਿਆਂ ਨੂੰ ਦੇ ਦਿੱਤੇ ਪੈਸੇ, 100-150, 200-200 ਜਿੰਨੇ ਵੀ ਉੱਥੇ ਇੰਪਲਾਈ ਕੰਮ ਕਰਦੇ ਆ। ਅਤੇ ਵਧੀਆ ਫਸਟ ਟ੍ਰੇਨ ਆ ਇਹਨਾਂ ਦੀ ਚਾਚੇਰਾਂ ਦੀ, 29 ਘੰਟੇ 'ਚ ਪਹੁੰਚਾ ਦੇਣਾ ਕੱਲ੍ਹ ਨੂੰ, ਹੁਣ 5 ਵਜੇ ਚੜ੍ਹੇ 5:30 ਵਜੇ ਦੇ, ਉੱਥੇ 9:30-10 ਵਜੇ ਇਹਨਾਂ ਨੇ ਹਜੂਰ ਸਾਹਿਬ ਕੱਲ੍ਹ ਨੂੰ ਰਾਤ ਨੂੰ ਪੁੱਜ ਜਾਣਾ, ਨਹੀਂ ਆਪਣੇ 48 ਘੰਟੇ ਲੱਗਦੇ ਹੁੰਦੇ ਸੀਗੇ ਪਹਿਲਾਂ। ਅਤੇ ਵਧੀਆ ਗੱਲ ਆ, ਇਹਨਾਂ ਨੂੰ ਮਿਲੀ ਨਹੀਂ, ਇਹਨਾਂ ਨੂੰ ਸਲਿੱਪਰੇ ਮਿਲੀ ਆ, ਮਤਲਬ ਆਉਣ ਲੱਗੇ ਏ ਸੀ ਕੈਬਨ ਵਾਲੀ, ਏ ਸੀ ਡੱਬੇ ਵਾਲੀ ਮਿਲ ਗਈ, ਸੋਰੀ ਏ ਸੀ ਜਿਹੜੇ ਆਪਣੇ ਏ ਸੀ ਡੱਬੇ ਹੁੰਦੇ ਆ ਨਾ ਰੇਲ ਦੇ, ਉਹ ਮਿਲ ਗਈ, ਆਉਣ ਲੱਗੇ ਏ ਸੀ ਜਾਊਂਗੇ, ਜਾਣ ਲੱਗੇ ਇਹਨਾਂ ਨੂੰ ਸਲਿੱਪਰੇ ਮਿਲੀ ਆ, ਪਰ ਰੇਟ ਦਾ ਵੀ ਬਹੁਤ ਫਰਕ ਆ, 600 ਰੁਪਏ ਦੀ ਸਲਿੱਪਰ ਮਿਲ ਗਈ, ਆਉਣ ਲੱਗੇ 1800-1800 ਰੁਪਏ ਦੀ ਆ, 1200 ਦੀ ਪਤਾ ਨਹੀਂ 1800 ਦੀ ਕਹਿੰਦਾ ਤਾ ਵੀਰ। ਅਤੇ ਵਧੀਆ ਦਰਸ਼ਨ ਕਰੇ ਆਊਂਗੇ, ਕਰਨੇ ਚਾਹੀਦੇ ਆ ਬਾਈ, ਰਜੇਵਿਆਂ 'ਚੋਂ ਨਿਕਲ ਕੇ ਹੈ ਨਾ, ਆਪਣੇ ਖੇਤੀਬਾੜੀ ਕੰਮ ਕਾਰ ਦੇ ਵਿੱਚੋਂ ਨਿਕਲ ਕੇ, ਜ਼ਰੂਰੀ ਹੈ ਇਹ ਚੀਜ਼ਾਂ ਵੀ, ਅਸੀਂ ਵੀ ਜਾਵਾਂਗੇ ਯਾਰ, ਜੇ ਬਾਬਾ ਜੀ ਨੇ ਬੁਲਾਇਆ ਜ਼ਰੂਰ ਜਾਵਾਂਗੇ ਆਪਾਂ ਹਜੂਰ ਸਾਹਿਬ, ਮੈਂ ਤਾਂ ਕੱਦਾਂ ਹੀ ਚਾਹੁੰਦਾ ਜਾਣਾ, ਬਸ ਪ੍ਰਾਈਵੇਟ ਨੌਕਰੀਆਂ ਕਰਕੇ ਤੁਹਾਨੂੰ ਪਤਾ ਹੀ ਆ। ਅਤੇ ਬਾਕੀ ਕਰਦੇ ਆ ਬਲੌਗ ਦਾ ਦੀ ਐਂਡ, ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਅਤੇ ਜੇ ਚੈਨਲ 'ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਲਿਓ, ਅਤੇ ਗਲਤੀਆਂ ਮਲਤੀਆਂ ਮਾਫ਼ ਕਰਿਓ, ਹੁੰਦੀਆਂ ਰਹਿੰਦੀਆਂ, ਹਾਲੇ ਨਵੇਂ ਨਵੇਂ ਆ ਸਿੱਖ ਰਹੇ ਆ। ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਲਵ ਯੂ ਆਲ।